हाँ जी वेलकम जी, आप सब दा पंजाबी मीठे चैनल के उत्ते सब वीरों भैनों का बजुर्गों का बहुत बहुत स्वागत है जी। लैके हाजिर हैं 26 तरीक दवी अपडेट्स गल करेंगे अज्ज के नवे केसिस की तो होर इटालियन खबरों की। वीडियो में एंड तक पूरी जरूर सुनियो ताकि तुम सारी इनफॉर्मेशन जी पता लग जाए। अज भी इटली के 38,375 केस जो नव आया, तो इस अलावा इस वक्त टोटल जो एक्टिव केसिस की गिनती 11,40,000 चलती पई है। 4,34,000 अज जो टैसट किया गया आ, तो 210 लोगों की जी जान गई है। बाकी लंबारदी 4,000, विनुतु 4, कंपानिया 3, पिमीले रोमानिया 2, लासियो 4, पेमोंते 1,800, तोस्काना 2,300, सिचिलिया 3,300, पुलिया 3,300, लिगोरिया 1,000, मार्के 1,200, जूलिया 63 केस लिखे इन्होंने अज्ज, अबरूसो 1,100, कलबरिया 1,100, बोलसानो 560, उंबरिया 729, सरदेनिया 1,091, त्रिंतो 270, बाजलिका 491, मुड़ीज़ 280, वलदा 226 केस नवे आए। यह तो हैगी वीरो अपनी अज की गिनती। इस तो बाद हम होर खबर की गल करते हैं। इटली भूचाल आया जी, तोरीनो जो इलाका पैंदा वो भूचाल के झटके लगे आ, तो यदा जरा रेशो जी है जी 3.1 तो लैके 3.6 जी विचकार दसी जा रही है, तकरीबन 3.4। तो जो भूचाल आज दोपहरे तकरीबन 3:49 से भूचाल का झटका लगा आ, तो बाकी किसी का भी कोई नुकसान नहीं होया है, कुछ भी जो नुकसान ये नहीं हो। इस तो बाद गल करिए जी अगली घटना की, अज एक बोरमियो इलाके वतलीन इलाके एक्सीडेंट होया एक बंदे 75 साल की उम्र सी, तो पहाड़ी इलाके जी स्की करते होंगे है वह कर गए से, अचानक इन्हों जो बैलेंस खराब होया, तो उन्होंने बैलेंस जोड़ा खराब होने की वजह के नाल उतों थले डिग गए। जो रास्ता बनाया होंगे उन्होंने उस तो यह बहर हो गए, तो जोड़े मुस्तफर थले जी काफ़ी डूंगा सगा ला जो खड वगैरह से जिद डिगे आ, सट लगन के कारण इन्हों की जी मौत हो गई। तो मिलान के जोड़े आ रहन वाले से टूरिस्ट से इतने घूम गए। इस तो बाद गल करते हैं जी आप अगलिया अपडेट की। लड़ाई जी लगी हुई है दोनों कंट्रीज यूक्रेन तो रशिया के आपस के लगातार जी लड़ाई चल रही है दोनों साइड तो। रशिया काफ़ी ज़्यादा अटैक वो उत्ते कर रहा है यूक्रेन के उत्ते, हूँ इटली ने भी जी अपनी जी अगे वधाया कदम, तो जी कल एक देखरेख जो पास किया मारियो द्रागी ने उन्होंने दसा इटली जी मिलटरी भेजेगा नैटो न, तो नैटो के राही जी मिलटरी है अगे यूक्रेन जाएगी। तो इटली ने अपनी जी मिलटरी भेज दी है जी, बाकी अपने कुछ जड़िया जहाज होंगे समुद्री वह भी भेजे है, तो बाकी जी जहाज उड़न वाले है वह भी भेजे आ, क्योंकि वीरो जिस वक्त जी लड़ाई है लगी है हूँ जो नैटो ने अपनी जी आर्मी भेजनी है उस वक्त जी रूप है वर्ल्ड वार के लै सकती है, क्योंकि जिस वक्त इटली ने अपन फौजा भेज दती हैं बाकी कंट्रीज ने अपन फौजा भेजन लग गई उस टाइम एक वर्ल्ड वार के रूप के जी है एंट्री जी ले लैनी है, क्योंकि ये एक तो ज़्यादा देश जोड़े एंटर कर रहे हैं, तो बाकी चाइना जोड़ा ऑलरेडी रशिया की सपोर्ट कर रहा है, तो वो जोड़े है एक पास है, तो जोड़े वर्ल्ड आ ये हूँ दो हिस्सों के जो डिवाइड होने का खतरा बन चुका है, क्योंकि नवी अपडेट के हिसाब के जी जर्मन आ जर्मनी ने भी अपने जोड़े कुछ घंटे पहले ही काफ़ी जोड़े अपने मिलटरी के बंदे है तो काफ़ी हथियार जोड़े है वह भेजे है यूक्रेन में। इस तो बाद जो ज़ेलेंस्की जोड़े है जी ये प्रेजिडेंट है यूक्रेन के पहला वो नैटो की काफ़ी ज़्यादा तारीफ करते, पर रात तक उन्होंने बयान है ये उन्होंने एक गल जी कही एक शिकायत लगाई है नैटो की, उन्होंने कहा भी ये कंट्रीज पहले सानू कहिंदियां सी असीं हैल्प करांगे पर हुण सानू लोड़ है कि साढ़े नाल आके कोई भी नहीं खड़ रहा, कोई भी सानू मिलटरी जां हथियार नहीं भेज रहा। इस तो बाद फिर जी इटली ने मिलटरी भेजी है, हुण जर्मनी ने अपने हथियार भेजे है, तो बाकी हुण कंट्रीज हौली हौली नाल आ रही हैं। इस तो अलावा यूक्रेन के जिहड़े प्रेजीडेंट है उन्होंने अपने इंडियन प्रेजीडेंट के नाल भी प्राइम मिनिस्टर के नाल गल हुई है, तो उन्होंने फोन के उत्ते पीएम मोदी के नाल जो गल की है तो उन्होंने एक गल दसी है भी तुसी रशिया के दोस्त हैं तुसी इन्हों काफ़ी ज़्यादा जानते हैं तो तुसी इस लड़ाई में रशिया को कहो भी तुसी इस लड़ाई जी बंद कराई जाए। उन्होंने भी उत्ते यही बयान दता, उन्होंने कहा भी जी सीज़फायर जी हो रही है दोनों पास्यों ये जी रोक देनी चाहिए है, यदा एक ही हल है तुसी डिप्लोमैटिक तरीके दे नाल इहदा समझौता कर सकते हैं, लड़ाई जी नहीं करनी चाहिए। कि वीरो जी अपने इंडिया के जोड़े फैसले है ज इंडिया की जी कोई गल जी कोई मिनिस्टर कहते हैं तो काफ़ी इंपोर्टेंट है, क्योंकि इंडिया कोई छोटी कंट्री नहीं रहेगी, हूँ टॉप 5 कंट्री की इकोनमी के इंडिया की इकोनमी 5वें नंबर पर आती है। इस तो बाद गल करते हैं जी आप अगली अपडेट की, इटली के लोगों ने जो मैनीफेस्टो उन्हें स्टार्ट कर दते है करने झंडे लैके मिलान के होर जिन्हें भी बड़े शहर है वो हजार लोग सड़कों पर उतरे है, तो वह कह रहे लड़ाई में रोकया जाए जो बंब डिग रहे इन्हें रोकया जाए, तो बाकी जी लड़ाई लगी है ये रशिया ने पहला ही कहा
ਵੀ ਅਸੀਂ ਸਾਨੂੰ ਯੂਕਰੇਨ ਦੇ ਨਾਲ ਕੋਈ ਖਾਸ ਮਤਲਬ ਨਹੀਂ ਹੈਗਾ, ਯੂਕਰੇਨ ਅਸੀਂ ਇਹਦੇ ਉੱਤੇ ਯੂਕਰੇਨ ਦੇ ਉੱਤੇ ਕਬਜ਼ਾ ਵੀ ਨਹੀਂ ਕਰਨਾ ਚਾਹੁੰਦੇ ਆਪਣਾ, ਪਰ ਯੂਕਰੇਨ ਜਿਹੜਾ ਨੈਟੋ ਦੇ ਵਿੱਚ ਐਂਟਰ ਜਿਹੜਾ ਨਹੀਂ ਕਰਨਾ ਚਾਹੁੰ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਇਹਨਾਂ ਦਾ ਸੋਵੀਅਤ ਸੰਘ ਬਣਿਆ ਸੀ USSR, ਉਹਦੇ ਵਿੱਚ ਕਾਫੀ ਨੇ ਕੰਟਰੀਜ਼ ਤੋਂ ਨਿਕਲੀਆਂ ਆ, ਟੁੱਟਿਆ ਹੈ, ਅਤੇ ਬਾਕੀ ਕਾਫੀ ਕੰਟਰੀਜ਼ ਜਾ ਕੇ ਜਿਹੜੀਆਂ ਨੈਟੋ ਦੇ ਵਿੱਚ ਮਿਲ ਗਈਆਂ ਸੀ। ਪਰ ਜਿਹੜੇ ਨਵੇਂ ਉੱਥੇ ਦੇ ਮਿਨਿਸਟਰ ਬਣੇ ਸੀਗੇ ਉਹਨਾਂ ਨੇ ਇਹ ਗੱਲ ਮੰਨੀ ਨਹੀਂ, ਅਤੇ ਉਸੇ ਵਕਤ ਫਿਰ ਜਿਹੜਾ ਆ ਰਸ਼ੀਆ ਦੇ ਨਾਲ ਇਹਨਾਂ ਦੇ ਕੌਨਫਲਿਕਟ ਜਿਹੜਾ ਚੱਲਿਆ। ਇਸ ਤੋਂ ਇਲਾਵਾ ਜੀ ਬਾਕੀ ਜਿਹੜੇ ਲੋਕ ਹੁਣ ਉੱਥੋਂ ਫਰਾਰ ਹੋ ਚੁੱਕੇ ਆ, ਭੱਜ ਗਏ ਆ, ਛੱਡ ਗਏ ਯੂਕਰੇਨ, ਉਹਨਾਂ ਦੀ ਜਿਹੜੀ ਗਿਣਤੀ ਹੈ ਹੁਣ ਇਹ 1.5 ਲੱਖ ਤੋਂ ਪਾਰ ਹੋ ਚੁੱਕੀ ਆ, ਅਤੇ ਬਾਕੀ ਇਹ ਪੋਲੋਨੀਆ, ਉਂਗਰੀਆ, ਮਾਲਦੋਵਾ, ਰੋਮਾਨੀਆ ਅਤੇ ਹੋਰ ਜਿਹੜੇ ਲਾਗੇ ਵਾਲੇ ਦੇਸ਼ ਜਿਹੜੇ ਲੱਗਦੇ ਆ ਉਹਨਾਂ ਦੇ ਵਿੱਚ ਜਿਹੜੇ ਐਂਟਰੀ ਆਪਣੀ ਲੈਣ ਦੀ ਕੋਸ਼ਿਸ਼ ਕਰ ਰਹੇ ਆ। ਇਸ ਤੋਂ ਬਾਅਦ ਜਿਹੜਾ ਹੁਣ ਯੂਰਪ ਆ, ਯੂਰਪ ਵੀ ਲਗਾਤਾਰ ਜਿਹੜਾ ਆਪਣਾ ਸਜ਼ਾ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਰਸ਼ੀਆ ਨੂੰ, ਅਤੇ ਤਕਰੀਬਨ ਜਿਹੜੀਆਂ ਫਲਾਈਟਸ ਆ ਉਹਨਾਂ ਦੀਆਂ ਬੰਦ ਕਰ ਦਿੱਤੀਆਂ ਆ, ਵੀ ਰਸ਼ੀਆ ਦੇ ਜਿਹੜੇ ਜਹਾਜ਼ ਆ ਹੁਣ ਉਹ ਇਹਨਾਂ ਕੰਟਰੀਆਂ ਦੇ ਉੱਤੋਂ ਜਿਹੜੇ ਲੰਘਣ ਨਹੀਂ ਦੇਣੇ। ਇਹਦੇ ਵਿੱਚ ਤਕਰੀਬਨ 10 ਕੰਟਰੀਜ਼ ਆ, ਇਸ ਦੇ ਵਿੱਚ UK ਆਉਂਦਾ ਆ, ਲਿਤੁਆਨੀਆ, ਲਿਤੋਨੀਆ, ਇਸਤੋਨੀਆ, ਪੋਲੋਨੀਆ, ਰਿਪਬਲਿਕ ਚੇਕਾ, ਸਲੋਵੇਨੀਆ, ਮੋਲਦਾਵੀਆ, ਰੋਮਾਨੀਆ ਅਤੇ ਬੁਲਗਰੀਆ। ਇਹਨਾਂ ਕੰਟਰੀਜ਼ ਨੇ ਆਪਣੀ ਜਿਹੜੀ ਸਪੇਸ ਹੁੰਦੀ, ਏਅਰ ਸਪੇਸ ਹੁੰਦੀ ਆ, ਉਹਨੂੰ ਜਿਹੜਾ ਸਟ੍ਰਿਕਟ ਮੋਡ 'ਤੇ ਲਾ ਤਾ ਆ, ਕਿਉਂਕਿ ਉਹਦੇ ਵਿੱਚ ਕਹਿੰਦੇ ਵੀ ਸਾਡਾ ਰਸ਼ੀਆ ਦਾ ਕੋਈ ਵੀ ਸਾਡਾ ਜਹਾਜ਼ ਆ ਉੱਪਰੋਂ ਸਾਨੂੰ ਲੰਘਣਾ ਨਹੀਂ ਚਾਹੀਦਾ, ਅਤੇ ਨਾ ਹੀ ਅਸੀਂ ਲੰਘਣ ਦੇਣਾ। ਇਸ ਤੋਂ ਬਾਅਦ ਜੀ ਇਸ ਵਕਤ ਜਿਹੜਾ ਉੱਥੇ ਦੇ ਕੈਪੀਟਲ ਆ ਕੀਏਵ, ਉਸ ਤੋਂ 30 ਕਿਲੋਮੀਟਰ ਹੀ ਜਿਹੜੀ ਦੂਰ ਰਹਿ ਚੁੱਕੀ ਹੈ ਜਿਹੜੀ ਮਿਲਟਰੀ ਖੜੀ ਆ ਰਸ਼ੀਆ ਦੀ, ਅਤੇ ਬਸ 30 ਕਿਲੋਮੀਟਰ ਦਾ ਆਪਸ ਦੇ ਵਿੱਚ ਫਰਕ ਆ, ਅਤੇ ਕੁਝ ਦਿਨਾਂ ਤੱਕ ਜਿਹੜਾ ਪੂਰਾ ਦਾ ਪੂਰਾ ਜਿਹੜਾ ਯੂਕਰੇਨ ਆ ਜਿਹੜਾ ਹਿੱਸਾ ਆ ਇਹ ਰਸ਼ੀਆ ਦੇ ਅੰਡਰ ਜਿਹੜਾ ਆ ਸਕਦਾ ਆ, ਜੇਕਰ ਬਾਕੀ ਕੰਟਰੀਜ਼ ਜਿਹੜੀਆਂ ਹੈਲਪ ਨਾ ਕੀਤੀਆਂ ਯੂਕਰੇਨ ਦੀਆਂ। ਇਸ ਤੋਂ ਬਾਅਦ ਜਿਹੜੇ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਹਾਂ ਆਪਾਂ, ਉਹੀ ਕੰਮ ਸੇਮ ਰਸ਼ੀਆ ਨੇ ਕੀਤਾ ਹੈ ਜੀ। ਰਸ਼ੀਆ ਨੇ ਵੀ ਆਪਣੀਆਂ ਜਿਹੜੀਆਂ ਏਅਰ ਸਪੇਸ ਆ ਉਹਨੂੰ ਬੰਦ ਕਰ ਲਿਆ ਹੈ। ਇਸ ਵਕਤ ਪੋਲੋਨੀਆ, ਰਿਪਬਲਿਕ ਚੇਕਾ ਅਤੇ ਬੁਲਗਾਰੀਆ ਜਿਹੜੀਆਂ ਕੰਟਰੀਜ਼ ਆ ਇਹਨਾਂ ਦੇ ਜਹਾਜ਼ ਹੁਣ ਰਸ਼ੀਆ ਦੇ ਉੱਤੋਂ ਦੀ ਜਾ ਨਹੀਂ ਸਕਦੇ ਹੈਗੇ ਕਿਸੇ ਵੀ ਪਾਸੇ ਨੂੰ, ਅਤੇ ਜਹਾਜ਼ ਇਹਨਾਂ ਨੂੰ ਹੁਣ ਘੁੰਮਾ ਕੇ ਲੈ ਕੇ ਜਾਣੇ ਪੈਣੇ ਆ। ਸੇਮ ਕੰਮ ਇਹ ਜਿਹੜਾ ਰਸ਼ੀਆ ਨੇ ਵੀ ਕਰ ਦਿੱਤਾ ਆ, ਅਤੇ ਬਾਕੀ ਰਸ਼ੀਆ ਨੇ ਕਿਹੜੀ ਤੁਹਾਨੂੰ ਦੱਸਿਆ ਸੀਗਾ ਆਪਾਂ ਵੀ ਉਹਨੇ ਸਿੱਧੀ ਸਿੱਧੀ ਜਿਹੜੀ ਸਾਰਿਆਂ ਨੂੰ ਵਾਰਨਿੰਗ ਦਿੱਤੀ ਹੋਈ ਹੈ ਵੀ ਜਿਹੜਾ ਵੀ ਕੰਟਰੀ, ਕੋਈ ਵੀ ਕੰਟਰੀ ਜੇਕਰ ਸਾਡੇ ਵਿੱਚ ਰੁਕਾਵਟ ਕਰੇਗੀ ਜਾਂ ਇੰਟਰਫੇਅਰ ਕਰੇਗਾ ਉਹਨੂੰ ਅਸੀਂ ਜਵਾਬ ਜਿਹੜਾ ਆ ਉਸੇ ਵਕਤ ਦੇਵਾਂਗੇ। ਇਸ ਤੋਂ ਬਾਅਦ ਇੱਕ ਹੋਰ ਵੱਡੀ ਅਪਡੇਟ ਆਈ, ਉਹ ਇਹ ਹੈ ਯੂਕਰੇਨ ਦਾ ਤਾਂ ਪੰਗਾ ਚੱਲ ਰਿਹਾ ਰਸ਼ੀਆ ਦੇ ਨਾਲ, ਇਸ ਤੋਂ ਇਲਾਵਾ ਹੁਣ ਫਿਨਲੈਂਡ ਅਤੇ ਸਕੋਟਲੈਂਡ ਜਿਹੜੇ ਆ ਇਹਨਾਂ ਨੂੰ ਵੀ ਜਿਹੜਾ ਆ ਧਮਕੀ ਦੇ ਦਿੱਤੀ ਆ ਰਸ਼ੀਆ ਨੇ ਵੀ ਜੇਕਰ ਤੁਸੀਂ ਵੀ ਨੈਟੋ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਵਾਸਤੇ ਵੀ ਜਿਹੜੇ ਆ ਗਰਾਵੀ ਕੋਨਸੀਕੁਐਂਸ ਹੋਣੇ ਆ, ਵੀ ਤੁਹਾਡੇ ਵੀ ਜਿਹੜੇ ਆ ਪ੍ਰੋਬਲਮ ਅਸੀਂ ਕ੍ਰੀਏਟ ਕਰਾਂਗੇ ਪੋਲੀਟੀਕਲ ਤੌਰ 'ਤੇ ਵੀ ਅਤੇ ਮਿਲਟਰੀ ਦੇ ਤੌਰ 'ਤੇ ਵੀ ਤੁਹਾਨੂੰ ਨੁਕਸਾਨ ਉਠਾਉਣਾ ਪੈਣਾ ਫਿਰ, ਕਿਉਂਕਿ ਰਸ਼ੀਆ ਜਿਹੜਾ ਨਹੀਂ ਚਾਹੁੰਦਾ ਵੀ ਜਿਹੜੀਆਂ ਉਹਦੀ ਨਾਲ ਦੀਆਂ ਕੰਟਰੀਜ਼ ਦੇ ਨੈਟੋ ਗਰੁੱਪ 'ਚ ਐਂਟਰ ਹੋਣ। ਅਮੈਰੀਕਾ ਚਾਹੁੰਦਾ ਵੀ ਨੈਟੋ ਦੇ ਗਰੁੱਪ ਵਿੱਚ ਉਹ ਐਂਟਰ ਹੋਣ, ਪਰ ਰਸ਼ੀਆ ਨਹੀਂ ਜਾਣ ਦੇ ਰਿਹਾ ਉਹਨਾਂ ਨੂੰ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਫਾਈਜ਼ਰ ਕੰਪਨੀ ਦੀ। ਫਾਈਜ਼ਰ ਕੰਪਨੀ ਜਿਹੜੀ ਇਹਨਾਂ ਦੀ ਕਤਾਨੀਆ ਦੇ ਵਿੱਚ ਇੱਕ ਉਹਨਾਂ ਨੇ ਓਪਨ ਕੀਤੀ ਸੀ ਆਪਣੀ, ਉਹਦੇ ਵਿੱਚ ਹੁਣ ਜਿਹੜੀ ਇਹ ਬੰਦੇ ਕੱਢਣ ਜਾ ਰਹੇ ਆ। ਇਸ ਵਕਤ 130 ਜਿਹੜੇ ਲੋਕ ਆ ਉਹਨਾਂ ਨੂੰ ਰਿਸਕ ਬਣ ਚੁੱਕਾ ਉਹਨਾਂ ਦੀ ਲਿਚੈਂਸ ਮਿਹਨਤ ਜਿਹੜੀ ਹੈ ਕਰ ਦਿੱਤੀ ਜਾਵੇ, ਕਿਉਂਕਿ ਹੁਣ ਬਿਮਾਰੀ ਜਿਹੜੀ ਹੈ ਉਹ ਘਟਣ ਲੱਗ ਗਈ ਆ ਪਹਿਲਾਂ ਦੇ ਨਾਲੋਂ, ਅਤੇ ਵੈਕਸੀਨ ਵੀ ਕੋਈ ਇੰਨੀ ਜ਼ਿਆਦਾ ਹੁਣ ਲੋੜ ਨਹੀਂ ਪੈਣੀ ਬਣਾਉਣ ਦੀ, ਕਿਉਂਕਿ ਲੋੜ ਨਹੀਂ ਗੀ ਹੁਣ, ਅਤੇ ਜਿਹਦੇ ਕਰਕੇ 130 ਬੰਦਿਆਂ ਨੂੰ ਰਿਸਕ ਬਣ ਚੁੱਕਾ ਉਹਨਾਂ ਦੀ ਪੱਕੇ ਤੌਰ 'ਤੇ ਲਿਚੈਂਸ ਮਿਹਨਤ ਜਿਹੜੀ ਹੈ ਕਰ ਦਿੱਤੀ ਜਾਵੇ, ਅਤੇ ਉੱਥੇ ਜਿਹੜੇ ਵਰਕਰ ਆ ਹੁਣ ਉਹ ਪ੍ਰੋਟੈਸਟ ਕਰ ਰਿਹਾ ਵੀ ਸਾਨੂੰ ਲਿਚੈਂਸ ਮਿਹਨਤ ਕਰਕੇ ਅਸੀਂ ਜਾਵਾਂਗੇ ਕਿੱਥੇ। ਇਸ ਤੋਂ ਬਾਅਦ ਬਾਕੀ ਗੱਲ ਕਰੀਏ ਜਿਹੜੀ ਰਸ਼ੀਆ ਦੇ ਵਿੱਚ ਜਿਹੜੀ ਇਹਨਾਂ ਦੀ ਜਿਹੜੀ ਹਥਿਆਰ ਆ ਉਹ ਮੁੱਕ ਰਹੇ ਆ ਹੁਣ, ਹਥਿਆਰ ਬੇਸਿਕਲੀ ਪਿੱਛੇ ਉਹਨਾਂ ਦੇ ਕੋਲ ਹਥਿਆਰ ਪਏ ਆ, ਕਿਉਂਕਿ ਰਸ਼ੀਆ ਦੀ ਜਿਹੜੀ ਜਾਣਕਾਰੀ ਹੁੰਦੀ ਪੂਰੀ ਸਹੀ ਨਹੀਂ ਹੁੰਦੀ, ਅਤੇ ਉਹ ਜੋ ਵੀ ਦੱਸਦੇ ਆ ਉਹਦੇ ਵਿੱਚ ਪੂਰੀ ਸੱਚਾਈ ਨਹੀਂ ਹੁੰਦੀ। ਫਿਲਹਾਲ ਇਹ ਦੱਸ ਰਹੇ ਵੀ ਜੇਕਰ 2-4 ਦਿਨ ਹਥਿਆਰ ਉਹਨਾਂ ਕੋਈ ਨਹੀਂ, ਮਿਸਾਈਲਾਂ ਹੈਗੀਆਂ 4 ਕੁ ਦਿਨ ਦੇ ਵਾਸਤੇ, ਅਤੇ ਜੇਕਰ 10 ਦਿਨ ਕੱਢ ਜਾਂਦਾ ਆ ਯੂਕਰੇਨ ਹੋਰ, ਅਤੇ ਫਿਰ ਰਸ਼ੀਆ ਨੂੰ ਹਥਿਆਰ ਲੈਣ ਦੀ ਲੋੜ ਪਵੇਗੀ ਨਵੇਂ, ਅਤੇ ਇਹਦੇ ਬਾਰੇ ਹਲੇ ਪੂਰੀ ਇਨਫੋਰਮੇਸ਼ਨ ਜਿਹੜੀ ਪੱਕੇ ਤੌਰ 'ਤੇ ਨਹੀਂ ਗੀ। ਅਤੇ ਬਾਕੀ ਜਿਹੜੇ ਪੈਟਰੋਲ ਦਾ ਰੇਟ ਇਹ ਵੀ ਵੱਧ ਰਿਹਾ ਆ, ਅਤੇ ਗੈਸ ਦਾ ਰੇਟ ਜਿਹੜਾ ਇਹ ਵੀ ਵੱਧ ਰਿਹਾ ਆ, ਪਰ ਇਹਦੇ ਵਿੱਚ ਵੀ ਕੋਈ ਯੂਰਪੀਅਨ ਯੂਨੀਅਨ ਜਿਹੜੀ ਨਵੀਂ ਸਕੀਮ ਲਗਾਵੇਗਾ ਅਤੇ ਲੋਕਾਂ ਦੇ ਵਾਸਤੇ ਕੋਈ ਨਾ ਕੋਈ ਨੈਗੋਸ਼ੀਏਸ਼ਨ ਜਿਹੜੀ ਜ਼ਰੂਰ ਹੋਵੇਗੀ। ਸੋ ਬਾਕੀ ਵੀਰੋ ਇਹ ਸੀਗੀਆਂ ਜੀ ਆਪਣੀਆਂ ਅੱਜ ਦੀਆਂ ਨਵੀਆਂ ਅਪਡੇਟ, ਮਿਲਦੇ ਹਾਂ ਕੱਲ੍ਹ ਦੀਆਂ ਅਪਡੇਟ ਨਾਲ। ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ, ਤਦ ਲਈ ਸਭ ਦਾ ਧੰਨਵਾਦ ਵੀਡੀਓ ਦੇਖਣ ਦੇ ਵਾਸਤੇ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।